मायूस होगी, वापस आए हॉस्पिटल जो। बिस्मिल्लाह महल चे तू आई तो मैं कि पास नौकरे लाया है। रहमान रहीम। अस्सलाम वालेकुम सारे बहन भाई, अल्लाह पाक खुश रखे या बाद रखे। चैनल सब्सक्राइब नहीं किया इन कल जो तक खैर वीडियो पर वक्त नहीं मिल सके। टाइम बच गया, 2 बज चले आ, ते मैं ते अली चाय पी रही हूँ। बाकी जरा ना ये थोड़ा अपना कोई काम भी कर रहे थे, हूँ खत्म होया, चाय पीती है। इसी थले बह के चाय पीने का ना दिल करता, बाहर तपाड़े की गर्मी, एक गर्म गर्म चाय चाय पीनी है। चाय पी के जाना थोड़ा बाजार, हॉस्पिटल थोड़ा काम, दवाई शवाई लैनी है। तो मैं तेरी दोनों जावे, पहले अली भी नहाने, नहाने के कपड़े चेंज करेंगे। इस्लामाबाद का घाटा ला, घाटा तो चौथे सी गई नहीं, वाजो ते कटा तो तेरा ते जेड़ा है फिर नहीं मैं की मतलब ना ले गया। बारिश सी, साढ़े पहले नेरी आई सी ना, मैं क्या शायद उत्तर भी पहले नेरी आई होगी। चाय पीने, चाय पी के बर्तन धोनी है तो फिर चलते हैं। कवर नहीं लगती लिख जाती है पैनाडोल गोलियां, मैं थोड़ा दिखा सी खा लेनिया चाहिए। चाय पी लीए, चाय पी के बर्तन धो के नहा के हम जा रहे हैं दवाई लैन। तो काफ़ी है बाहर, अगे 2-3 दिन ना चल रहा वो। दो तीन दिन चल रहा नहीं, गर्मी नहीं महसूस हुई, आज जो ना गर्मी महसूस हो रही है। ला लिया देखो अपने बच्चों वास्ते चोग चुग रही वा, चल मैं रोटियां भेजी आके फिर ना कढ़ाई च पाऊंगी। भिंडियां भी तोड़ने वाली हुई वा, ये भी तोड़नी, पानी खेल सारी पै गया वा। हाली दर मोटरसाइकिल निकाल के दरवाजा बंद कर लैन, मछली थे चिट्टे कपड़े पाए बड़े प्यारे लगते हैं। थोड़े लैना चिट्टा सूट होर बहुत पसंद लग, प्यारा लगता थोड़े पाया हुआ। लालो लालो ताला लालो, मोइज कहना मामू अली के सिर च एक चिट्टा वाल नहीं है। मैं क्या भाई अब्बास के सिर च 2 चिट्टे वाल आए, कहते मामू अली के सिर च एक चिट्टा वाल नहीं आया। कल चावल बनाए मैं किन्ने मजेदार बने हैं, चाबी मैं की करनी थोनू इधरों दी उधरला रहा बड़ा खराब है उधरों तो फिर वाह क्या मैं समोसे लेके आवेंगे माजी फिर देख के आवेंगे। मेरी मर्जी और तिहाड़ी मर्जी, फिर मेरी मर्जी नहीं। हॉस्पिटल पहुंच गए, हॉस्पिटल आ गए, अली नंबर लिखवा लें फिर दवाई लवेंगे। पंखे चल रहे हैं, कोई हजे मतलब इतने मरीज नहीं आए, कैसे टाइम ना आ गया इसके दाग ज़्यादा ना नंबर टाइम ना लग जाए। डॉक्टर भाई हले नहीं आए, थोड़ा लेट आना वा, असी भी हम अपने प्लांट्स ना स्प्रे की का खुश्क हो गया वा, तो इस तरह गमलियाँ के ना जा के पौधे रखांगे क्योंकि उत्थे ना रगड़ाई का हिसाब किताब, जानवर बजते रहे तो ना चीज़ चल जाती जी भी लगाई है। अच्छा जी घर असी अज टाइम नहीं आ गए, बाकी की कहानी मैं घर जाके दसती हूँ। परिंदे की आवाज़ सुनो, घुगियाँ किन्नी प्यारी आवाज़ है इन्हों की। वैसे क्या सत्यानाश हो गया,
ਸਪਰੇਅ ਕੀਤੀ ਕਰਕੇ ਸੱਤਿਆਨਾਸ਼ ਹੋ ਗਿਆ। ਫਿਰ ਮੈਂ ਦਿਹਾੜੀ ਭਾਈ ਮਜ਼ਦੂਰ ਕੋਲ ਗਵਾ ਕੇ ਇਹ ਸਾਰਾ ਜਿਹੜਾ ਨਾ ਸੁੱਕ ਜਾਂਦਾ ਅਤੇ ਇਹ ਪਟਾ ਕੇ ਅਤੇ ਫਿਰ ਇਹਦਾ ਜਿਹੜਾ ਨਾ ਪਾਣੀ ਲਗਾ ਕੇ ਫਿਰ ਪੱਟੀਆਂ ਦੇਣਾ। ਇਹ ਦਰਵਾਜ਼ਾ ਖੋਲ੍ਹ ਲੈਣ, ਆ ਬਸ ਨਿਕਲ ਆਉਂਦੇ ਹੋ, ਖੁੱਲ੍ਹਾ ਰਹਿੰਦੇ ਹੋ। ਹਾਂਜੀ ਉਹ ਵੀ ਖੋਲ੍ਹ ਦਿਓ, ਕੁਛ ਜ਼ਰੂਰਤ ਪੈ ਜਾਂਦੀ ਚੀਜ਼ ਲੈਣ ਦੀ। ਅੱਛਾ ਜੀ, ਅਸੀਂ ਜਿੱਦਾਂ ਗਏ ਉੱਦਾਂ ਹੀ ਆ ਕੇ, ਬਸ ਫਰੂਟ ਲੈ ਕੇ, ਹੋਰ ਅਸੀਂ ਕੁਛ ਵੀ ਨਹੀਂ ਲਿਆ। ਔਰ ਬਸ ਮੇਰੀਆਂ ਅੱਖਾਂ ਦੇ ਡਰੋਪ ਲੈ ਕੇ, ਕਿਉਂਕਿ ਡਾਕਟਰ ਭਾਈ ਨੇ ਆਉਣਾ ਸੀ, ਲੇਕਿਨ ਅੱਗੇ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਸੀਗਾ, ਕਿਉਂਕਿ ਹੁਣ ਡਾਕਟਰ ਭਾਈ ਕਹਿ ਰਿਹਾ ਕਿ 25 ਨੰਬਰ ਤੋਂ ਉੱਪਰ ਮਰੀਜ਼ ਚੈੱਕ ਨਹੀਂ ਹੋਏਗਾ। ਇਹ ਰੋਟੀਆਂ ਭੇਜੀਆਂ ਵਾ ਪਰਿੰਦਿਆਂ ਵਾਸਤੇ, ਇਹ ਉਹਨਾਂ ਨੂੰ ਪਾਊਂਗੀ, ਲੇਕਿਨ ਉਸ ਤੋਂ ਪਹਿਲਾਂ ਮੈਂ ਫਰੂਟ ਧੋ ਲਵਾਂ। ਫਰੂਟ ਸਾਰੇ ਇਕੱਠਾ ਧੋ ਕੇ ਵਿੱਚ ਪਾ ਕੇ ਦੋ ਕਿਲੋ ਆਮ, 2 ਕਿਲੋ ਆੜੂ, ਹਿਸਾਬ ਬਰਾਬਰ। ਅਗਲੇ ਦਿਨ ਮੈਂ ਅੰਮੀ ਜੀ ਨੂੰ ਲੈ ਗਈ ਸੀ ਅਤੇ ਮਿੱਠੇ ਨਿਕਲੇ ਸੀ, ਕਿੰਨੇ ਪਿਆਰੇ ਆੜੂ। ਔਰ ਆਮ ਧੋ ਕੇ ਰੱਖ ਲਏ, ਥੋੜ੍ਹੇ ਖੁਸ਼ਕ ਹੁੰਦੇ ਆ ਅਤੇ ਫਿਰ ਮੈਂ ਫਰਿੱਜ ਰੱਖੂੰਗੀ ਠੰਡੀ ਕਰਕੇ, ਫਿਰ ਖਾਵਾਂਗੇ। ਮੈਂ ਇਕੱਠੇ ਕਰ ਦਿੱਤੇ ਜੱਗ ਛੋਹਣੇ ਦੁੱਧ ਲੈਣ ਜਾਣਾ ਵਾ, ਲੇਕਿਨ ਉਸ ਤੋਂ ਪਹਿਲਾਂ ਮੈਂ ਨਾ ਪਰਿੰਦਿਆਂ ਨੂੰ ਪਾਣੀ ਨਿਕਾਲ ਕੇ ਰੋਟੀ ਜੋ ਰਿਹਾ ਵਾਂ। ਪਰਿੰਦੇ ਬਾਰ ਬੋਲਣ ਤਾਂ ਇੱਕ ਦੋ ਦਿਨ ਘਰ ਹੈ ਨਹੀਂ ਸੀਗੇ, ਅਤੇ ਨਾ ਕੋਈ ਚਾਵਲ, ਨਾ ਕੋਈ ਆਪਣਾ ਰੋਟੀ, ਨਾ ਕੋਈ ਸਾਗ, ਨਾ ਕੁਛ ਨਹੀਂ ਉਹਨਾਂ ਨੂੰ ਪਾਇਆ ਗਿਆ, ਤਾਂ ਇਸ ਕਰਕੇ ਬਾਹਰ ਨਾ ਭੁੱਲ ਲੈਂਦੇ ਆ। ਅਤੇ ਫਿਰ ਰੋਟੀ ਸੀਗੀ ਉਸ ਦਿਨ, ਮੈਂ ਬਸ ਨਹੀਂ ਆ ਗਈ, ਚਾਹ ਦੇ ਵਿੱਚ ਖਾਧੀ ਨਹੀਂ ਗਈ, ਮੈਂ ਪਕਾ ਕੇ ਹਟੀ ਸੀਗੀ, ਅਤੇ ਫਿਰ ਜਿਹੜਾ ਨਾ ਇਹ ਫਿਰ ਸੁੱਕ ਜਾਣ ਅਤੇ ਫਿਰ ਮੈਂ ਪੀਕ ਪਾ ਦਿੰਦੀ ਹੁੰਦੀ ਪਰਿੰਦਿਆਂ ਨੂੰ। ਬਾਹਰ ਜਾਂਦੀ ਹਾਂ, ਦੇਖੋ ਡਾਲੀਆਂ, ਪਤਾ ਲੱਗ ਗਿਆ ਵੀ ਕੁਛ ਲੈ ਕੇ ਜਾ ਰਹੀ ਆ। ਕੜਾਹੀ 'ਚ ਪਾ ਦਿੰਦੀ ਹੁੰਦੀ, ਨਾਲੇ ਮਿੱਟੀ ਨਹੀਂ ਲੱਗਦੀ ਹੁੰਦੀ। ਅਤੇ ਅਗਲੇ ਜੁਮੇ ਸੁਬਹਾ ਹੀ ਅਗਲੇ ਦਿਨ ਅਲੀ ਨੰਬਰ ਲਗਵਾ ਕੇ ਆਉਂਗੇ 25 ਨੰਬਰ ਤੋਂ ਉੱਪਰ, ਡਾਕਟਰ ਸਾਹਿਬ ਮਰੀਜ਼ ਚੈੱਕ ਨਹੀਂ ਕਰਦੇ, ਇਸ ਕਰਕੇ ਜਿਹੜਾ ਨਾ ਫਿਰ ਅਸੀਂ ਵਾਪਸੀ ਆ ਗਏ, ਜਾਂ ਕਹਿੰਦੇ ਸੀ 9 ਵਜੇ ਤੋਂ ਬਾਅਦ। ਮੈਂ ਕਿਹਾ ਫਿਰ ਹਨੇਰਾ ਬਹੁਤ ਹੋ ਜਾਣਾ ਵਾਲੀ ਨੇ, ਹਨੇਰੇ 'ਚ ਮੋਟਰਸਾਈਕਲ ਮਤਲਬ ਨਜ਼ਰ ਕੰਮ ਆ, ਫਿਰ ਬੰਦੇ ਨੂੰ ਦਵਾਈ ਫਿਰ ਲਿਆਏ ਸੀ, ਦਵਾਈ ਵੇਲ ਕੇ ਪਈ, ਅਗਲੇ ਦਿਨ ਅਲੀ ਲਿਆ ਕੇ ਆਏ, ਮੇਰੀ ਖਤਮ ਹੋਈ ਸੀ। ਇਸ ਤਰ੍ਹਾਂ ਛੋਟੀ ਛੋਟੀ ਕਰਕੇ ਨਾ ਅਤੇ ਪਰਿੰਦਿਆਂ ਨੂੰ ਪਾ ਦਿੰਦੇ ਕੜਾਹੀ ਦੇ ਵਿੱਚ, ਪਰਿੰਦੇ ਖਾ ਲੈਣਗੇ। ਦੇਖੋ ਕਾਂ ਆਉਣਾ ਸ਼ੁਰੂ ਹੋ ਗਏ, ਮੈਂ ਹੁਣ ਜਾਵਾਂ ਤਾਂ ਕਾਂ ਖਾ ਲੈਣ। ਥੋੜ੍ਹਾ ਦਰਵਾਜ਼ਾ ਕੰਮ ਕਰਦੀ ਹਾਂ, ਕਿਉਂਕਿ ਕਵੇ ਦੀ ਅੱਖ ਜਿਹੜੀ ਨਾ ਬਹੁਤ ਤੇਜ਼ ਹੁੰਦੀ ਹੈ। ਅਸੀਂ ਜਿਵੇਂ ਹੁਣ ਤੋਂ ਖਾਵਾਂ ਦਵਾਈਆਂ, ਮੇਰੀਆਂ ਅੱਖਾਂ ਨੂੰ ਨਾ ਇੰਨੀ ਜ਼ਿਆਦਾ ਐਲਰਜੀ ਆ, ਮੈਂ ਨਾ ਦਿਖਾਉਂਦੀ ਹਾਂ, ਡ੍ਰੋਪ ਲੈ ਕੇ ਆਈ ਅੱਖਾਂ 'ਚ ਵਧੀਕਾ, ਇਹ ਕਿਤੇ ਕਿਤੇ ਬੰਦੇ ਨੂੰ ਖਾਣਾ ਪੈ ਜਾਂਦਾ ਵਾ। ਸਿਟਰਾਲਕਾ ਗੁਰਦਿਆਂ ਵਾਸਤੇ ਇਹ ਪੀਣਾ ਪੈਂਦਾ, ਨਹੀਂ ਤਾਂ ਮੇਰੇ ਗੁਰਦਿਆਂ 'ਚ ਨਾ ਹਵਾ ਭਰ ਹੋ ਜਾਂਦੀ ਆ। ਭੈਣਾਂ ਮੇਰੀ ਪੀਂਦੀ ਸੀ ਅਤੇ ਫਿਰ ਇਹਦੇ ਨਾਲ ਹੀ ਠੀਕ ਹੋਈ ਹੈ, ਜੇ ਇਹ ਨਾ ਪੀਏ ਤਾਂ ਫਿਰ ਮਸਲਾ ਬਣਦਾ ਵਾ। ਮੇਦੇ ਦਾ ਸ਼ਰਬਤ, ਕਿਉਂਕਿ ਗਾਓਂ ਦੇ ਵਿੱਚ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਨਾ ਮੌਜੂਦ ਹੋਣੀਆਂ ਚਾਹੀਦੀਆਂ ਵਾ, ਅਤੇ ਕਿਉਂਕਿ ਰਾਤ ਰਾਤ ਦੇ ਡਾਕਟਰ ਗਾਓਂ ਦੇ ਵਿੱਚ ਨਹੀਂ ਆਉਂਦੇ, ਹਾਲਾਤ ਇੰਨੇ ਜ਼ਿਆਦਾ ਖਰਾਬ ਆ, ਮਤਲਬ ਚੋਰੀਆਂ ਚਕਾਰੀਆਂ, ਉਹ ਰਾਤ ਰਾਤ ਫਿਰ ਅਹਿਤਿਆਤ ਕਰਨੀ ਚਾਹੀਦੀ ਆ। ਅਤੇ ਇਹ ਦੋ ਗੋਲੀਆਂ ਐਲਰਜੀ ਤਾਂ ਮੈਨੂੰ ਭਾਈ ਨੇ ਦਿੱਤੀਆਂ ਛੋਟੀ ਛੋਟੀਆਂ, ਅਤੇ ਡ੍ਰੋਪ ਕੈਮਰਾ ਬੈਕ ਕਰਕੇ ਦਿਖਾਉਂਦੀ ਹਾਂ। ਅਤੇ ਬਲਕਿ ਮੈਂ ਨਾ ਅੱਖਾਂ ਦੇ ਵਿੱਚ ਪਾਈ ਲੈਂਦੀ ਹਾਂ, 3 ਵਾਰੀ ਪਾਉਣੇ ਆ ਮੇਰੀਆਂ ਅੱਖਾਂ ਨਾ। ਅੱਗੇ ਮੈਂ ਜਿੱਦਾਂ ਵੀ ਸਫ਼ਰ ਕਰਦੀ ਸੀ, ਜਿਹੜਾ ਵੀ ਮਤਲਬ ਐਨਕਾਂ ਲਗਾ ਕੇ ਕਰਦੀ ਸੀ, ਹੁਣ ਜਾਂ ਮੈਂ ਮਤਲਬ ਹੁਣ ਇੱਧਰ ਨੂੰ ਤਾਂ ਨਹੀਂ ਨਾ ਰਾਸਤਾ ਬਣ ਰਿਹਾ, ਇਹਨੂੰ ਮੈਂ ਫਰਿੱਜ 'ਚ ਰੱਖਦੀ ਹਾਂ। ਅੱਖਾਂ 'ਚ ਐਲਰਜੀ, ਅੱਖਾਂ 'ਚ ਦਰਦ, ਮੋਬਾਈਲ 'ਤੇ ਨਹੀਂ ਮੈਂ ਲਗਾ ਸਕਦੀ, ਅਤੇ ਇੱਕ ਗੋਲੀ ਖਾ ਲੈਂਦੀ ਹਾਂ। ਅਜੇ ਤੋਂ ਪਹਿਲਾਂ ਵੀ ਐਵੇਂ ਮਸਲਾ ਬਣਦਾ ਸੀ ਭਈਆ ਬਾਸ ਨਾ, ਫਿਰ ਮੈਨੂੰ ਡ੍ਰੋਪ ਲਿਆ ਕੇ ਦਿੰਦੇ ਹੁੰਦੇ ਸੀ, ਫਿਰ ਮੈਂ ਠੀਕ ਹੋ ਜਾਂਦੀ ਹੁੰਦੀ ਸੀਗੀ। ਅਤੇ ਇਹ ਗੋਲੀ ਜਿਹੜੀ ਨਾ ਆਪਣੀ ਇੱਥੇ ਮੈਂ ਮਤਲਬ ਕਿ ਕਿੱਥੇ ਰੱਖਾਂ, ਇਹਨਾਂ ਦੇ ਨਾਲ ਹੀ ਰੱਖ ਦਿੰਦੀ ਹਾਂ, ਉਹ ਦੂਸਰੀ ਦਵਾਈ ਵੀ ਸੰਭਾਲਦੀ ਹਾਂ। ਅਤੇ ਹੁਣ ਅਗਲੇ ਜਿਵੇਂ ਡਾਕਟਰ ਸਾਹਿਬ ਬੈਠਣਗੇ ਤਾਂ ਫਿਰ ਜਿਹੜਾ ਚੈੱਕ ਕਰਾਵਾਂਗੇ, ਨੰਬਰ ਟਾਈਮ ਨਾਲ ਲਗਾ ਲਾਂਗੇ, ਕਿਉਂਕਿ 5 ਮਰੀਜ਼ ਚੈੱਕ ਹੋਣੇ ਆ, ਉਸ ਤੋਂ ਬਾਅਦ ਜਿਹੜਾ ਨਾ 9 ਵਜੇ ਤੋਂ ਬਾਅਦ ਡਾਕਟਰ ਸਾਹਿਬ ਚੈੱਕ ਕਰਦੇ ਆ। 5 ਵਜੇ ਡਾਕਟਰ ਸਾਹਿਬ ਨੇ ਬੈਠਣਾ ਸੀ, 2:30 ਵਜੇ ਚਲੇ ਗਏ, ਵੀ ਨੰਬਰ ਟਾਈਮ ਨਾਲ ਲੰਘ ਜੂਗਾ, ਲੇਕਿਨ ਫਿਰ ਵੀ ਕਿਸਮਤ ਦੀ ਗੱਲ, ਕੋਈ ਗੱਲ ਨਹੀਂ, ਅੱਲਾ ਪਾਕ ਤੰਦਰੁਸਤੀ ਦੇਵੇ, ਅੱਲਾ ਪਾਕ ਆਪਣੇ ਰਹਿਮਤ ਦੇ ਸਾਏ ਥੱਲੇ ਰੱਖੇ, ਅਤੇ ਮੈਂ ਹੁਣ ਦਵਾਈ ਸਾਰੀ ਸੰਭਾਲ ਲਵਾਂ, ਇਹ ਗੋਲੀ ਖਾ ਲਵਾਂ। ਮੇਰਾ ਫੇਵਰੇਟ ਆਮ ਅਲੀ ਆੜੂ ਖਾ ਰਹੇ ਆ, ਮੈਨੂੰ ਆਮ ਪਸੰਦ ਆ, ਹੁਣ ਸਹੀ ਆ ਗਏ, ਪਹਿਲੇ ਪਹਿਲੇ ਨਾ ਖੱਟੇ ਆਉਂਦੇ ਸੀ।
ਇਸੀ ਸਹੀ ਨਾ ਜ਼ਾਇਕਾ। ਹੁਣ ਤਾਂ ਅੰਬ ਦਾ ਮੌਸਮ ਹੋਰ 15 ਦਿਨਾਂ ਨੂੰ ਅਚਾਰ ਆਪਾਂ ਅਚਾਰ ਪਵਾਉਣਾ ਅੰਬ ਦਾ ਅਚਾਰ आम खा खेतियाँ मीठा शायद मेरा फेवरेट फल सारे फलों नालों मेरा फेवरेट फल आम और उस बाद अंगूर बाकी खा मैं सारे ही लैनी हूँ। मैं कहनी हूँ मैं खजूर सेब भी खाँगी लेकिन मैं भी खा लैनी हूँ। फल सारे खाने चाहिए है, हर फल की अपनी अपनी तस्वीर होती है। तो चलो मायूस हो गई लौटे हैं तो इन्ना चक्कर भी कटे टाइम भी भन्ने तो अगर चेक नहीं करवा रहा। चलो कोई गल नहीं, धुख हो खैर तो अल्लाह पाक अपनी रहमत दे साए थले रखी अपनी हिफ्ज़ो अमान च रखी। मैं 2 मिनट लम्मी पैना उस बाद जो कोई काम करने वाले करूँगी। कपड़े काफ़ी सारे धोने वाले आ लेकिन कपड़िया का अच्छ कोई टाइम नहीं है ना धुप नहीं है कि शाम हो चली है। तकरीबन असं इतों 2:30 बजे घरों गए हैं। अम्मा जी हमारे पानी की बाल्टी भर रहे हैं अली ने देन जानी है लेकिन मैं बंद करना मैं ज़्यादा भर गई। इस ब्लॉग का मैं इतने एंड कर दी हूँ। मेरी दुआ करियो अल्लाह पाक सबनों अपनी सामान रखे दुखों तो बचाए। पाल्टी पानी की भर गई है मैं जी हाँ देख आवेंगे। अल्लाह हाफिज़।